हाँ जी मैम, की नाम अपना ਬਲਜੀਤ ਕੌਰ कितों बिलोंग करते हो तुसीं? ਅੰਮ੍ਰਿਤਸਰ। की प्रॉब्लम सी ਤੁਹਾਨੂੰ? ਕਮਰੇ ਦਰਦ ਸੀ, ਘੁਟਨੇ ਬਹੁਤ ਦਰਦ ਸੀ, ਗਿੱਟੇ ਮੰਨ ਲਓ ਪ੍ਰੋਬਲਮ ਬਹੁਤ ਹੀ ਜ਼ਿਆਦਾ ਸੀ। ਪਿੰਜਨੀ ਵੀ ਦੁਖਦੀਆਂ ਸੀਗੀਆਂ? ਹਾਂ, ਪਿੰਜਨੀਆਂ ਦਿਖਦੀਆਂ ਸੀ, ਗਿੱਟੇ ਗਿੱਟੇ ਬਹੁਤ ਦਰਦ ਸੀਗਾ। ਅੱਛਾ ਅੱਛਾ, ਕਿੰਨੇ ਟਾਈਮ ਤੋਂ ਦਿੱਕਤ ਸੀ ਤੁਹਾਨੂੰ ਇਹ? 5 ਸਾਲ ਹੋ ਗਏ ਸਾਨੂੰ। 5 ਸਾਲ ਹੋ ਗਏ ਸੀ। ਹਾਂਜੀ। ਅੱਛਾ ਅੱਛਾ। ਉਸ ਤੋਂ ਬਾਅਦ ਕਈ ਜਗ੍ਹਾ ਤੇ ਦਵਾਈ ਪਾਣੀ ਖਾਇਆ, ਕੋਈ ਫਰਕ ਨਹੀਂ ਪਿਆ। ਉਸ ਤੋਂ ਬਾਅਦ ਹੁਣ ਇੱਥੇ ਪਹੁੰਚੇ ਡਾਕਟਰ ਕੋਲ। ਡਾਕਟਰ ਸਾਹਿਬ ਨੇ ਹੁਣ 8 ਮੰਨ ਲਓ 8 ਥੈਰੇਪੀਆਂ ਕੰਪਲੀਟ ਕੀਤੀਆਂ ਹੈ। ਹਾਂਜੀ। ਉਸ ਤੋਂ ਬਾਅਦ ਤੁਹਾਨੂੰ ਕਿੰਨਾ ਕੁ ਫਰਕ ਹੈਗਾ? ਹੁਣ ਤਾਂ ਬਹੁਤ ਫਰਕ ਹੈ, ਬਿਲਕੁਲ ਸਹੀ ਹੋ ਗਈ। ਹਾਂਜੀ। घुटने की प्रॉब्लम भी है कोई नहीं? प्रॉब्लम नहीं है किस तरह की। अच्छा अच्छा। कंबर भी सही है, घुटने वगैरह सब गिट्टे गुट्टे एकदम सही है। ठीक है ठीक है। हाँ जी। 1 साल पहले तुसी एक होर ट्रीटमेंट भी लिया सीगा थेरेपी टाइप हाँ का? जी हाँ जी। पहले लिया सी पर कोई फर्क, 1 साल ही फर्क रहा है, उस तो बाद कोई फर्क नहीं। फिर दिक्कत दोबारा फिर दिक्कत हो गई। ठीक है ठीक है। हाँ जी। यानी कि हुण लगभग आपां नूं कंप्लीटली कोई दिक्कत नहीं रही कोई है? दिक्कत